चौथी नाम में हर पाया प्रभु अवनासी वाहिगुरु जी का खालसा वाहिगुरु जी की फतेह। गुरु रूप सत्संग जीओ धन गुरु ग्रंथ साहब जी महाराज की अगमिया बाणिया विचों यह भी एक बाणी जिसनों असी लावां करके जानते हाँ। वैसे इन्हां छंदां दे उपर सतगुरु देव जी ने अनुमान लावां नहीं दिता, बार बार हर छंद दे च नाम शब्द आउंदा है। अज तो कोई सवा सौ साल पहले पंथ ने इसे पाठ नूं सिख मर्यादा अनुसार आनंद कारज विच जोड़िया और इन्हां दे आधार ते आनंद कारज होंदे। ये लावां चार ने इहदे च अध्यात्मक मंडल दियां धन गुरु रामदास जी महाराज ने चार अवस्थावां बयान कीतियां ने। प्रथम सत्संग विच आ के कथा कीर्तन सुन के एक कर्मां विच प्रवृत्त हो गया, कर्म करन लग पिया, रसना नाल जपन लग पिया, ये वाचक कर्म ने। हत्थां नाल सेवा करन लग पिया, शरीरक कर्म है। पर वाचक कर्म शरीरक कर्म चल रहे है, अजे मानसिक कर्म ने। कर्मां विच प्रवृत्त होया, अध्यात्मक मंडल दी दूजी स्टेज मन विच चाव पैदा हो गया, मानसिक कर्म भी नाल शामिल हो गया, मन निर्भय हो गया, ये मानसिक कर्म भी नाल शामिल हो गया। पहले कर्म ते कर रहा सी पर कर्म बद्धा चट्टी सी, बद्धा चट्टी जो भरे ना गुण ना उपकार। लेकिन कर्म करद्या करद्या चाव पैदा हो गया और ये कर्म जो शरीर नाल करदा पिया हुण बद्धा चट्टी नहीं, हुण चाव करके मन शामिल हो गया है। इस वास्ते मन विच मौत दा भय ते चला ही गया, उन्हें पता चल गया जम्मण मरना हुक्म है, पाणे आवे जाए। इस तरह मन बच कर्म, मानसिक कर्म, वाचिक कर्म, शरीरक कर्म ये चलते रहे। अध्यात्मक मंडल की तीजी स्टेज बैराग पैदा हो गया, बहुत ही प्रबल बैराग पैदा हो गया, भाव संसार दे किसी भी वस्तु दे चिन्हों राग नहीं रहा, पकड़ नहीं रही, इनू ठीक है, समझ है कि भोजन तो बिना जीवना ते औख है, पर इन्हें समझ आ गई है भोजन वास्ते भी जीवना, ये जीवना भी कोई जीवना नहीं है। धन तो बिना जीवना ते बड़ा औखा है, पर सिर्फ धन वास्ते जीवना भी कोई जीवना नहीं है। समझ ते इसनों आ जाती है, ये जीवन सिर्फ शरीरक है, भोजन कहिंदे ने शरीर की है भोजन है, शरीर की है रोटी है, इस तो इलावा और कुछ भी नहीं है। तुसी आखोगे शरीर रोटी है, हाँ शरीर रोटी है। प्रथम देखना पड़ेगा शरीर बनदा किवें है। महाराज की बाणी कहती है बिंद ते जिन पिंड किया
अगन कुंड रहाया, रखत बिंद करने में आ, अगन उदर मझार। यदि उत्पत्ति होन तो है, बिंद तो है, तो तन होन है, तन बिंद है। तो प्रश्न पैदा होता है, होन किवें बनता है, बिंद किवें बनता है? भोजन तो, रोटी तो। अगर तन होन तो बने है, खून रोटी तो बनता है। तन बिंद तो बने है, बिंद रोटी तो बनता है। इस वास्ते कहते हैं तन रोटी है, और कुछ भी नहीं है। तन भोजन है, और कुछ भी नहीं है। फिर गुरबाणी खुलासा कर दी है, मां की रकत पिता बिन धारा, खून है मां दा, बिंद है पिता दा। दोवें रोटी तो बने, खून रोटी तो बने, बिंद रोटी तो बने। मां की रकत पिता बिन धारा, बिंद ते जिन पिंड किया अगन कुंड रहाया। रकत बिंद करने में आ, अगन उदर मझार। ए रकत बिंद तो पैदा होया, रकत बिंद रोटी तो पैदा होंदा है। इस वासे तन रोटी तो ही जमे है, इंज कर लिया, तन रोटी तो ही पैदा होया। ते जे तन रोटी तो पैदा होया, ये जीवेगा भी रोटी दे आसरे, ते बिना रोटी तो जी नहीं सकता। बनया जो रोटी तो है, बनया जो भोजन तो है। जब तन बनया ही भोजन तो है, ये जीवेगा भी भोजन दे आसरे ते। होर भी अर्ज करते हैं, जीवन भर मनुख दे अंदर जड़ी प्रबल चिंता होंदी है, वो भी रोटी दी है, और कुछ भी नहीं है। अगर मनुख दियां सारियां चिंतावां दा अध्ययन करोगे, तो मूल चिंता रोटी दी है, रिजक दी है। सारी जिंदगी मनुख रोटियां नू जमा करन दे च अपनी जिंदगी बतीत करदा है। नोटां दे बंडल रोटियां दे बंडल ने, और कुछ भी नहीं है, और कुछ भी नहीं है। धन दा अंबार रोटी दा अंबार है, और कुछ भी नहीं। चिंता है, आज मिली है पता नहीं कल मिलनी है कि नहीं, मैनू मिली है पता नहीं पुत्रां नू मिलनी है कि नहीं, पोतरियां नू मिलनी है कि नहीं। सत पीढ़ियां दियां चिंतावां रोटी दियां। पानी दी चिंता इतनी नहीं है, पानी दी बारिश आउंदी है, रोटियां दी बारिश नहीं आउंदी। पानी दे ते दरिया भी चलदे ने, रोटियां दे दरिया नहीं चलदे। पानी दियां वड़ियां वड़ियां झीलां ते सरोवर भी होंदे ने, सागर भी है, रोटियां दा सागर कोई नहीं। ये भी मैं अर्ज करा। फिर हर जगह ते भी रोटी नहीं, जिथे रोटी है मनुख नूं उत्थे जाना पवेगा। मनुख दी सारी गर्दिश रोटी करके है। महाराज कहिंदे नक नथ खसम हथ, किरत धक्के दे जहां दाने तहां खाने। दाने हर जगह कोई नहीं, जहां जिथे हैं, जहां दाने तहां खाने। नान का सच ए बड़ी सच्चाई, बड़ी प्रबल सच्चाई। दाने जिथे पे ने ए खिच के ले जान गए। नक नथ खसम हथ किरत धक्के दे जहां दाने तहां खाने। नानका सच है, महाराज कहंदे ने बड़ी प्रबल सच्चाई है। जिथे दाने पे ने, जिथे रिजक पे है, रिजक खिच के मनुख नूं उत्थे लै जांदा है। मनुख रिजक नूं खिच के अपने कोल नहीं लिआंदा, रिजक खिच के मनुख नूं अपने कोल लै जांदा है। जहां दाने तहां खाने, नानका सच है। हर मनुख दे दाने गिने मिने ने, ये भी मैं अर्ज करा। लेखे खाना खाओ,
ਬਹੁਤ ਖਾ ਰਿਹਾ ਹੈ, ਬਹੁਤ ਖਾ ਰਿਹਾ ਹੈ, ਬਹੁਤ ਖਾ ਰਿਹਾ ਹੈ, ਬਹੁਤ ਦਿਨ ਜੀ ਨਹੀਂ ਸਕੇਗਾ, ਦਾਣੇ ਛੇਤੀ ਮੁੱਕ ਗਏ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਵਾਸਤੇ ਬਹੁਤ ਭਾਰੀ ਭਰਖਮ ਸਰੀਰ, ਬਹੁਤ ਖਾਣ ਵਾਲੇ, ਦਾਣੇ ਛੇਤੀ ਮੁੱਕ ਜਾਂਦੇ ਨੇ। ਜਹਾਂ ਦਾਣੇ, ਇੱਕ ਤੇ ਜਿੱਥੇ ਦਾਣੇ ਪਏ ਨੇ, ਦੂਸਰਾ ਹਰ ਮਨੁੱਖ ਦੇ ਦਾਣੇ ਸੀਮਤ ਨੇ। ਜੀਵਨ ਭਰ ਚਿੰਤਾ ਦਾਣਿਆਂ ਦੀ ਹੈ, ਰੋਟੀ ਦੀ ਹੈ। ਇਹ ਗੱਲ ਵੱਖਰੀ ਹੈ, ਗੁਰਬਾਣੀ ਪਰਮਾਤਮਾ ਗੁਰੂ ਰਿਜ਼ਕ ਰੋਟੀ ਅਤੇ ਸੰਤ ਨੂੰ ਬਰਾਬਰੀ ਦਾ ਦਰਜਾ ਦਿੰਦੀ ਹੈ। ਪਰਮਾਤਮਾ ਗੁਰੂ ਰਿਜ਼ਕ ਰੋਟੀ ਅਤੇ ਸੰਤ, ਸੰਤ ਨੂੰ ਹੀ ਬ੍ਰਹਮ ਗਿਆਨੀ ਕਹਿੰਦੇ ਨੇ। ਕਿਧਰੇ ਕਿਧਰੇ ਸੰਤ ਨੂੰ ਸਾਧੂ ਵੀ ਆਖੇ, ਬਹੁਤ ਜਗ੍ਹਾ ਨੇ ਕਿਧਰੇ ਕਿਧਰੇ। ਨਾਨਕ ਸਾਧ ਪ੍ਰਭ ਭੇਦ ਨਾ ਭਾਈ, ਇੱਥੇ ਸਾਧ ਦੇ ਅਰਥ ਵੀ ਸੰਤ ਹੈ। ਪਰ ਸਾਧੋ ਮਨ ਕਾ ਮਾਨ ਤਿਆਗੋ, ਇੱਥੇ ਸਾਧੂ ਦੇ ਅਰਥ ਨੇ ਸਾਧਨਾ ਕਰਨ ਵਾਲਾ ਅਜੇ ਸੰਤ ਨਹੀਂ ਬਣਿਆ, ਅਜੇ ਤੇ ਅੰਦਰ ਅਭਿਮਾਨ ਹੈ, ਹੰਕਾਰ ਹੈ, ਅਜੇ ਅੰਦਰੋਂ ਹੰਕਾਰ ਨਹੀਂ ਨਿਕਲਿਆ, ਅਜੇ ਪੂਰਨ ਤੌਰ 'ਤੇ ਨਿਰੰਕਾਰ ਪ੍ਰਗਟ ਨਹੀਂ ਹੋਇਆ। ਇਸ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਇਤਨੀ ਸਾਧਨਾ ਕਰਦਾ ਪਿਆ ਇਹਨੂੰ ਵੀ ਕੱਢ, ਸਾਧੋ ਮਨ ਕਾ ਮਾਨ ਤਿਆਗੋ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਇਹਨਾਂ ਚਾਰਾਂ ਨੂੰ ਬਰਾਬਰੀ ਦਾ ਦਰਜਾ ਦਿੱਤਾ ਹੈ, ਪਰਮਾਤਮਾ ਗੁਰੂ ਰਿਜ਼ਕ ਰੋਟੀ ਅਤੇ ਫਿਰ ਸੰਤ। ਭਗਤ ਕਬੀਰ ਜੀ ਦਾ ਸ਼ਬਦ ਹੈ, ਧਨ ਗੋਪਾਲ ਧਨ ਗੁਰਦੇਵ, ਪੂਜਣ ਯੋਗ ਹੈ ਗੋਪਾਲ, ਸੰਸਾਰ ਦੀ ਪਾਲਣਾ ਕਰਨ ਵਾਲਾ ਪ੍ਰਭੂ ਪੂਜਣ ਯੋਗ ਹੈ। ਫਿਰ ਪੂਜਣ ਯੋਗ ਹੈ ਗੁਰੂ, ਗਿਆਨ ਕਰਕੇ ਸ਼ਬਦ ਕਰਕੇ ਪਤਾ ਚੱਲਦਾ ਗੋਪਾਲ ਦਾ। ਫਿਰ ਪੂਜਣ ਯੋਗ ਹੈ ਅੰਨ ਰੋਟੀ, ਇਹ ਪੇਟ ਦੇ ਚ ਪੈ ਜਾਏ ਤੇ ਗੁਰੂ ਵੀ ਚੰਗਾ ਲੱਗਦਾ, ਰੱਬ ਵੀ ਚੰਗਾ ਲੱਗਦਾ, ਨਹੀਂ ਤੇ ਦੋਵੇਂ ਨਹੀਂ ਚੰਗੇ ਲੱਗਦੇ। ਕਬੀਰ ਨੇ ਤੇ ਐਲਾਨੀਆਂ ਕਹਿ ਦਿੱਤਾ, ਭੁੱਖੇ ਭਗਤ ਨਾ ਕੀਜੇ ਇਹ ਮਾਲਾ ਆਪਣੀ ਲਈ, ਇਹ ਪਕੜ, ਇਹ ਨਹੀਂ ਆਉਂਦਾ ਸਾਡੇ। ਭੁੱਖ ਦੇ ਚ ਭੋਜਨ ਯਾਦ ਆਉਂਦਾ, ਭਜਨ ਨਹੀਂ ਹੋ ਸਕਦਾ। ਰੋਜ਼ਾ ਵਰਤ ਹੋ ਸਕਦਾ, ਕੋਈ ਸਰੀਰ ਵਾਸਤੇ ਲਾਭਕਾਰੀ ਹੋਵੇ, ਚਲੋ ਕੁਝ ਦਿਨ ਸਰੀਰ ਨੂੰ ਮੈਦੇ ਨੂੰ ਰਸ ਦੇਈਏ, ਲੇਕਿਨ ਇਹਦੇ ਨਾਲ ਕੋਈ ਪਰਮਾਤਮਾ ਯਾਦ ਆਉਂਦਾ ਹੋਵੇਗਾ, ਕਤਾ ਹੀ ਨਹੀਂ। ਭੁੱਖੇ ਮਨੁੱਖ ਨੂੰ ਭੋਜਨ ਯਾਦ ਆਉਂਦਾ, ਭਜਨ ਨਹੀਂ ਕਰ ਸਕਦਾ। ਭੁੱਖੇ ਭਗਤ ਨਾ ਕਹੀਜੇ, ਜੇ ਕਬੀਰ ਕਹਿੰਦਾ ਭੁੱਖਿਆਂ ਭਗਤੀ ਨਹੀਂ ਆਉਂਦੀ ਤਾਂ ਫਿਰ ਕਿਸੇ ਕੋਲ ਵੀ ਨਹੀਂ ਆਉਂਦੀ। ਉਹਦੇ 'ਚ ਰੋਟੀ ਯਾਦ ਆਉਂਦੀ ਹੈ, ਜੇ ਦਿਨ ਵਰਤ ਰੱਖਿਆ ਹੋਵੇ ਉਹ ਦਿਨ ਸਾਰਾ ਦਿਨ ਰੋਟੀ ਯਾਦ ਆਵੇਗੀ, ਕੋਈ ਰੱਬ ਯਾਦ ਨਹੀਂ ਆਵੇਗਾ। ਰੋਜ਼ਾ ਰੱਖਿਆ ਸਾਰਾ ਦਿਨ ਇਸੇ ਉਡੀਕ 'ਚ, ਕਦੋਂ ਸੂਰਜ ਗਰੂਬ ਹੋਵੇ ਸੰਧਿਆ ਹੋਵੇ ਤੇ ਰੋਜ਼ਾ ਖੋਲੀਏ, ਰੋਟੀ ਯਾਦ ਆਉਂਦੀ, ਸਾਰਾ ਦਿਨ ਭੋਜਨ ਯਾਦ ਆਉਂਦਾ। ਧਨ ਗੋਪਾਲ ਧਨ ਗੁਰਦੇਵ, ਧਨ ਅਨਾਦ ਭੂਖੇ ਕਵਲ ਟੇਕਿਆ, ਦੰਤਾ ਦੇ ਯੋਗ ਹੈ ਗੋਪਾਲ, ਦੰਤਾ ਦੇ ਯੋਗ ਹੈ ਗੁਰੂ, ਦੰਤਾ ਦੇ ਯੋਗ ਹੈ ਅੰਨ ਰੋਟੀ। ਭੁੱਖਾ ਮਨੁੱਖ ਇੰਜ ਖਿੜ ਜਾਂਦਾ ਹੈ ਖਾ ਕੇ ਜਿਵੇਂ ਕਮਲ ਦਾ ਫੁੱਲ। ਧਨ ਅਨਾਦ ਭੂਖੇ ਕਵਲ ਟੇਕੇ, ਧਨ ਓਏ ਸੰਤ ਜਿਨ ਐਸੀ ਜਾਣੀ, ਤਿੰਨ ਕੋ ਮਿਲਬੋ ਸਾਰੰਗ ਪਾਣੀ। ਚੌਥਾ, ਉਹ ਸੰਤ ਜਨ ਧਨਤਾ ਦੇ ਯੋਗ ਪੂਜਣ ਯੋਗ, ਜਿਹਨੇ ਇਸ ਅਸਲੀਅਤ ਨੂੰ ਜਾਣਿਆ ਕਿ ਅੰਨ ਵੀ ਧਨ ਹੈ, ਅੰਨ ਵੀ ਪੂਜਣ ਯੋਗ ਹੈ। ਸੰਗਤ ਤੇ ਪੰਗਤ ਗੁਰੂ ਨੇ ਤੇ ਇਕੱਠੀ ਕਰ ਦਿੱਤੀ, ਭਜਨ ਤੇ ਭੋਜਨ ਇਕੱਠਾ ਕਰ ਦਿੱਤਾ। ਭਜਨ ਦਾ ਜਿਤਨਾ ਸਨਮਾਨ ਹੈ ਭੋਜਨ ਦਾ ਵੀ ਉਤਨਾ, ਕਿਉਂਕਿ ਇਸ ਤੋਂ ਬਿਨਾਂ ਭਜਨ ਹੋ ਨਹੀਂ ਸਕੇਗਾ। ਸਰੀਰ ਬਣਿਆ ਭੋਜਨ ਤੋਂ ਹੈ, ਮੈਂ ਫਿਰ ਅਰਜ਼ ਕਰਾਂ, ਖੂਨ ਤੋਂ ਬਣਿਆ, ਬਿੰਦ ਤੋਂ ਬਣਿਆ, ਖੂਨ ਤੇ ਬਿੰਦ ਰੋਟੀ ਤੋਂ ਬਣਦਾ ਹੈ, ਭੋਜਨ ਤੋਂ ਬਣਦਾ ਹੈ। ਸਾਰੀ ਜ਼ਿੰਦਗੀ ਚਿੰਤਾ ਵੀ ਰੋਟੀ ਦੀ ਆਉਂਦੀ ਹੈ,
Guru Nanak kehnde ne na kar chint chinta hai karte. Ye chinta karte purukh nu karn de jisne banaya jagat. So karta chinta kare. Jin upaya jag tu keval uddam kar te oda chintan kar chinta rab te chhod. Kyon? Unhe apne aap nizam banaya hai pehle dete rizq sambhaha pache dete jant upaha. O jeev da janam badvich karda hai prabhu rizq pehle bana denda hai. Panktiyan badi kimti ne pehle dete rizq sambhaha pache dete jant upaha. Jeev badvich paida hunda hai. ਇਹ ਮੈਂ ਇਸ ਵਾਸਤੇ ਦੁਹਰਾ ਰਿਹਾ ਸਾਰੀ ਬੇਈਮਾਨੀ ਠੱਗੀ ਰੋਟੀ ਕਰਕੇ ਚੱਲਦੀ ਹੈ ਸਾਰਾ ਅਨਰਥ ਰੋਟੀ ਕਰਕੇ ਚੱਲਦਾ ਹੈ ਰਿਜ਼ਕ ਦੀ ਚਿੰਤਾ ਮੈਂ ਫਿਰ ਅਰਜ਼ ਕਰਾਂ ਧਨ ਦਾ ਅੰਬਾਰ ਰੋਟੀਆਂ ਦਾ ਅੰਬਾਰ ਹੈ ਮੈਨੂੰ ਮਿਲਦਾ ਰਹੇ ਪੁੱਤਰਾਂ ਨੂੰ ਮਿਲਦਾ ਰਹੇ ਪੋਤਰਿਆਂ ਨੂੰ ਮਿਲਦਾ ਰਹੇ ਸਤ ਪੀੜ੍ਹੀਆਂ ਨੂੰ ਮਿਲਦਾ ਰਹੇ ਇਹ ਨੋਟਾਂ ਦੇ ਬੰਡਲ ਰੋਟੀਆਂ ਦੇ ਬੰਡਲਾਂ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਨਾ ਹੋਰ ਕੁਛ ਵੀ ਨਹੀਂ ਖਾਣੀ ਤੇ ਮਨੁੱਖ ਨੇ ਰੋਟੀ ਔਰ ਕੀ ਹੈ ਮਹਾਰਾਜ ਕਹਿੰਦੇ ਰਿਜ਼ਕ ਪਹਿਲੇ ਹੈ ਜੀਵ ਦਾ ਜਨਮ ਬਾਅਦ ਵਿੱਚ ਹੈ ਇਹਦੇ ਉੱਤੇ ਇੱਕ ਬੜੀ ਪੁਖਤਾ ਦਲੀਲ ਦਿੱਤੀ ਹੈ ਇਰਾਨੀ ਸੂਫੀ ਸੰਤ ਸ਼ੇਖ ਸਾਦੀ ਨੇ ਉਹ ਕਹਿੰਦੇ ਨੇ ਗਮੇ ਰੋਜ਼ੀ ਮਖੁਰ ਹੋਰ ਕੋਈ ਗਮ ਕਰਨਾ ਤੇ ਕਰ ਲੈ ਰਿਜ਼ਕ ਦਾ ਗਮ ਨਾ ਕਰ ਨਾ ਕਰ ਗਮੇ ਰੋਜ਼ੀ ਮਖੁਰ ਮਜ਼ਨ ਔਰ ਆ ਕੇ ਦਫ਼ਤਰ ਰਾ ਕਿ ਪੇਸ਼ੇ ਅਸਤਿਫਲ ਏਜ਼ਦ ਕਲ ਕੁਨਦ ਪਸਤਾਨੇ ਮਾਦਰ ਰਾ ਤਿਫਲ ਕਹਿੰਦੇ ਨੇ ਬੱਚੇ ਨੂੰ ਮਾਦਰ ਮਾਂ ਦੇ ਪਸਤਾਨ ਦੇ ਚ ਅਸਤਣਾਂ ਦੇ ਚ ਦੁੱਧ ਪਹਿਲੇ ਬਣ ਗਿਆ ਬੱਚੇ ਦਾ ਜਨਮ ਬਾਅਦ ਵਿੱਚ ਆਉਂਦਾ ਹੈ ਰਿਜ਼ਕ ਪਹਿਲੇ ਹੈ ਜੀਵ ਦਾ ਜਨਮ ਬਾਅਦ ਵਿੱਚ ਹੈ ਬੱਚੇ ਦਾ ਆਮਣਾ ਬਾਅਦ ਵਿੱਚ ਹੈ ਅਸਤਣਾਂ ਦੇ ਦੁੱਧ ਦਾ ਬਣਨਾ ਪਹਿਲੇ ਹੈ ਇਹ ਮਨੁੱਖ ਤੂੰ ਇੱਥੋਂ ਗਿਆਨ ਕਿਉਂ ਨਹੀਂ ਲੈਂਦਾ ਰਿਜ਼ਕ ਪਹਿਲੇ ਹੈ ਜੀਵ ਬਾਅਦ ਵਿੱਚ ਹੈ ਇਸ ਵਾਸਤੇ ਸਾਹਿਬ ਕਹਿੰਦੇ ਚਿੰਤਾ ਨਾ ਕਰ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਰੋਟੀ ਦੀ ਇਹ ਚਿੰਤਾ ਮਨੁੱਖ ਨੂੰ ਬੇਈਮਾਨ ਬਣਾਉਂਦੀ ਹੈ ਠੱਗ ਬਣਾਉਂਦੀ ਹੈ ਚੋਰ ਬਣਾਉਂਦੀ ਹੈ ਦੁਰਾਚਾਰੀ ਬਣਾਉਂਦੀ ਹੈ ਪਤਾ ਨਹੀਂ ਕਿਤਨੇ ਕਿਤਨੇ ਅਨਰਥ ਮਨੁੱਖ ਦੇ ਕੋਲੋਂ ਕਰਾਉਂਦੀ ਅਗਰ ਜਾਓਗੇ ਪਿਛੋਕੜ ਦੇ ਤੇ ਇਹੀ ਕੁਛ ਹੈ ਕਿਉਂਕਿ ਤਨ ਬਣਿਆ ਰੋਟੀ ਤੇ ਜੀਵੇਗਾ ਰੋਟੀ ਦੇ ਆਸਰੇ ਤੇ ਤਾਂ ਚਿੰਤਾ ਵੀ ਰੋਟੀ ਦੀ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਦੂਸਰਾ ਪਹਿਲੂ ਮੈਂ ਅਰਜ਼ ਕਰਾਂ ਸਨਾਤਨ ਮਤ ਨੇ ਐਸਾ ਉਦਾਹਰਣ ਦਿੱਤਾ ਕਿ ਸੰਸਾਰ ਤੇ ਬ੍ਰਹਮੇ ਨੇ ਬਣਾਇਆ ਔਰ ਇਹਦੀ ਪਰਲੇ ਸ਼ਿਵਜੀ ਕਰਦੇ ਨੇ ਪਰ ਪਾਲਣਾ ਵਿਸ਼ਨੂੰ ਕਰਦਾ ਵਿਆਕ ਪੱਧਰ ਤੇ ਹਿੰਦੂ ਜਗਤ ਵਿੱਚ ਪੂਜਾ ਵਿਸ਼ਨੂੰ ਦੀ ਹੈ ਜਾਂ ਬ੍ਰਹਮੇ ਦੇ ਤੇ ਮੈਂ ਸਾਰੇ ਭਾਰਤ ਦੇ ਸਿਰਫ ਦੋ ਮੰਦਰ ਦੇਖੇ ਨੇ ਛੋਟੇ ਛੋਟੇ ਨਿੱਕੇ ਨਿੱਕੇ ਇੱਕ ਪੁਸ਼ਕਰ ਦੇ ਤੇ ਕਿਸੇ ਹੋਰ ਪਿੰਡ ਦੇ ਚ ਦੇਖਿਆ ਸੀ ਬ੍ਰਹਮੇ ਦੀ ਤਾਂ ਨਹੀਂ ਪੂਜਾ ਪੂਜਾ ਹੈ ਵਿਸ਼ਨੂੰ ਦੀ ਤੂੰ ਸਾਡੇ ਘਰ ਰੋਜ਼ ਆ ਕਿਉਂਕਿ ਤੂੰ ਆਵੇਗਾ ਤੋ ਲਕਸ਼ਮੀ ਵੀ ਆਵੇਗੀ ਰੋਟੀਆਂ ਵੀ ਆਣਗੀਆਂ ਰੋਟੀਆਂ ਤੇਰੇ ਨਾਲ ਲਕਸ਼ਮੀ ਤੇਰੇ ਨਾਲ ਸ਼ਿਵਜੀ ਦੀ ਵੀ ਪੂਜਾ ਹੈ ਵਿਸ਼ਨੂੰ ਤੋਂ ਬਾਅਦ ਬਾਬਾ ਤੂੰ ਸਾਡਾ ਘਰ ਛੱਡ ਦੇਈਂ ਅੱਗੇ ਚਲਾ ਜਾਏ ਇੱਕ ਦੀ ਪੂਜਾ ਲੋਭ ਕਰਕੇ ਹੈ ਇੱਕ ਦੀ ਪੂਜਾ ਡਰ ਕਰਕੇ ਹੈ ਬਹਿ ਕਰਕੇ ਕਿਉਂ ਇੱਕ ਕਿਸੇ ਦੇ ਘਰ ਚਲਾ ਜਾਂਦਾ ਤਾਂ ਉੱਥੋਂ ਕੋਈ ਨਾ ਕੋਈ ਜੀਵ ਲੈ ਆਉਂਦਾ ਮੌਤ ਹੋ ਜਾਂਦੀ ਹੈ ਮੌਤ ਦਾ ਦੇਵਤਾ ਹੈ ਪਰਲੇ ਦਾ ਦੇਵਤਾ ਇੱਕ ਦੀ ਡਰ ਦੇ ਮਾਰਿਆਂ ਪੂਜਾ ਹੈ ਇੱਕ ਦੀ ਲੋਭ ਦੇ ਮਾਰਿਆਂ ਪੂਜਾ ਹੈ ਮਨੁੱਖ ਜਿੱਥੇ ਵੀ ਸਲਾਮ ਕਰੇਗਾ ਝੁਕੇਗਾ ਜਾਂ ਤੇ ਲੋਭ ਕਰਕੇ ਝੁਕਦਾ ਜਾਂ ਡਰ ਕਰਕੇ ਹੋਰ ਕਿਸ ਕਰਕੇ ਝੁਕਦਾ ਹੋਰ ਕੋਈ ਕਾਰਨ ਨਹੀਂ ਹੈ
ਲੋਭ ਕਰਕੇ ਮਨੁੱਖ ਝੁਕਦਾ ਹੈ ਵਿਸ਼ਨੂੰ ਦੇ ਅੱਗੇ, ਤੂੰ ਰੋਜ਼ ਸਾਡੇ ਘਰ ਆ, ਤੂੰ ਆਵੇਂਗਾ ਲਕਸ਼ਮੀ ਆਵੇਗੀ। ਸ਼ਿਵ ਜੀ ਦੇ ਅੱਗੋਂ ਵੀ ਝੁਕਦਾ, ਬਾਬਾ ਬਾਕੀਆਂ ਦੇ ਘਰਾਂ 'ਚ ਜਾਵੀਂ, ਸਾਡਾ ਘਰ ਛੱਡ ਦੇ, ਸਾਡੇ ਘਰ ਤੋਂ ਲੰਘ ਜਾਏ। ਇੱਕ ਮੌਤ ਦਾ ਦੇਵਤਾ, ਇੱਕ ਪਾਲਣ ਕਰਨ ਵਾਲਾ, ਐਸਾ ਮਿਥਿਆਸ ਹੈ, ਮਿਥ ਹੈ। ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਸੰਸਾਰ ਵਿੱਚ ਅੱਜ ਤੱਕ ਜੋ ਕੁਛ ਮਿਲਿਆ ਕਰ ਕਰਕੇ ਮਿਲਿਆ, ਕੁਛ ਵੀ ਤੁਹਾਨੂੰ ਮਿਲਿਆ, ਧਨ ਸੰਪਦਾ, ਮਹਿਲ ਮਾੜੀਆਂ, ਪਰਿਵਾਰ ਦੇ ਸੰਬੰਧ ਕਰ ਕਰਕੇ ਜੁੜੇ ਨੇ, ਕਰ ਕਰਕੇ ਮਿਲੇ ਨੇ। ਬਾਹਰੋਂ ਜੋ ਕੁਛ ਵੀ ਮਿਲਦਾ ਕਰ ਕਰਕੇ ਮਿਲਦਾ, ਕਰਮਾਂ ਨਾਲ ਮਿਲਦਾ। ਅਤੇ ਬੰਦਾ ਸੋਚਦਾ ਪਰਮਾਤਮਾ ਵੀ ਕਰ ਕਰਕੇ ਮਿਲੇਗਾ, ਅਗਰ ਮੇਰੇ ਕਰਨ ਨਾਲ ਮਿਲਦਾ ਮੈਨੂੰ ਪਰਮਾਤਮਾ, ਤਾਂ ਮੇਰਾ ਕਰਨਾ ਉਹਦੀ ਕੀਮਤ ਹੋ ਗਈ, ਮੇਰਾ ਕਰਨਾ ਉਹਦਾ ਮੁੱਲ ਹੋ ਗਿਆ। ਉਮੀਦ ਹੈ ਤੁਹਾਡੀ ਪਕੜੀ ਜ਼ਰੂਰ ਆਵੇਗੀ ਗੱਲ, ਮੇਰੇ ਕਰਮ ਉਹਦੀ ਕੀਮਤ ਹੋ ਗਏ, ਮੈਂ ਇਤਨੇ ਕਰਮ ਕਰਾਂਗਾ ਪਰਮਾਤਮਾ ਮਿਲ ਗਿਆ। ਫਿਰ ਪਰਮਾਤਮਾ ਵੱਡਾ ਨਹੀਂ, ਮੇਰੇ ਕਰਮ ਵੱਡੇ ਨੇ, ਕਿਉਂਕਿ ਮੈਂ ਕਰਮਾਂ ਨਾਲ ਪਰਮਾਤਮਾ ਨੂੰ ਵੀ ਖਰੀਦ ਸਕਦਾ। ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਂ। ਉਹਨੂੰ ਕਰਮਾਂ 'ਤੇ ਮਾਣ ਨਹੀਂ ਰਹਿ ਜਾਂਦਾ, ਔਰ ਕਰਮ ਸਹਿਜ ਹੋ ਜਾਂਦਾ, ਉਹਦੇ ਕੋਲ ਕਰਦਾ ਨਹੀਂ ਹੈ। ਤੁਸੀਂ ਆਖੋਗੇ ਕਰਦਾ ਨਹੀਂ ਹੈ, ਦੇਖੋ ਸਵਾਸ ਚੱਲ ਰਹੇ ਨੇ, ਇਹ ਤੁਸੀਂ ਲੈ ਰਹੇ ਹੋ ਕਿ ਆਪਣੇ ਆਪ ਚੱਲ ਰਹੇ ਨੇ? ਜੇ ਨਾ ਚੱਲਣ 'ਤੇ ਅਸੀਂ ਹੋ ਨਹੀਂ ਸਕਦੇ, ਪਰ ਸਵਾਸ ਅਸੀਂ ਨਹੀਂ ਚਲਾ ਰਹੇ, ਚੱਲ ਰਹੇ ਨੇ। ਸਰੀਰ ਵਿੱਚ ਖੂਨ ਅਸੀਂ ਨਹੀਂ ਚਲਾ ਰਹੇ, ਚੱਲ ਰਿਹਾ। ਦਿਲ ਨੂੰ ਅਸੀਂ ਨਹੀਂ ਧੜਕਾ ਰਹੇ, ਧੜਕ ਰਿਹਾ। ਜੀਵਨ ਦੇ ਜੋ ਬਹੁਤ ਲੋੜਵੰਦਾ ਹੈ, ਕੀਮਤੀ ਹੈ, ਆਪੇ ਹੀ ਹੋ ਰਿਹਾ, ਆਪੇ ਹੀ ਹੋ ਰਿਹਾ। ਐਸੇ ਪੁਰਸ਼ ਕੋਲ ਕਰਮ ਹੁੰਦਾ ਤੇ ਹੈ, ਕਰਮ ਕਰਦਾ ਨਹੀਂ ਹੈ, ਹੁੰਦਾ ਹੈ। ਇਸ ਤਰ੍ਹਾਂ ਹੁੰਦਾ ਹੈ ਜਿਵੇਂ ਸੌ ਸਪੈ ਚੱਲਦੇ ਨੇ। ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ। ਜੈਸੇ ਪ੍ਰਾਣ ਪਏ ਚੱਲਦੇ ਨੇ, ਸ਼ਬਦ ਪਿਆ ਚੱਲਦਾ, ਕਰਮ ਪਏ ਚੱਲਦੇ ਨੇ। ਕਰਨਾ ਖਤਮ ਹੋ ਗਿਆ ਔਰ ਪੂਰੀ ਸਮਝ ਆ ਗਈ ਹੈ। ਤਨ ਰੋਟੀ ਤੋਂ ਬਣਿਆ, ਇਹ ਕਿਰਤ ਕਰਕੇ ਹੈ, ਰੋਟੀ ਲਵੀ ਹੈ, ਔਰ ਜੋ ਮਨ ਹੈ ਇਹ ਰੋਟੀ ਤੋਂ ਨਹੀਂ ਬਣਿਆ। ਜੋ ਆਤਮ ਜੋਤੀ ਹੈ ਇਹ ਪਦਾਰਥ ਤੋਂ ਨਹੀਂ ਬਣੇ, ਇਹ ਕਿਸ ਤੋਂ ਬਣੀਏ? ਮਨ ਤੋਂ। ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮੈਂ ਉਸਨੂੰ ਲੱਭਣਾ ਨਹੀਂ ਆਤਮ ਜੋਤੀ ਨੂੰ, ਉਹ ਕੋਈ ਗੁੰਮ ਨਹੀਂ ਹੋਈ, ਮੈਂ ਉਹਦੇ ਕੋਲ ਨਹੀਂ ਜਾਣਾ ਕਿਉਂਕਿ ਮੇਰੇ ਤੋਂ ਦੂਰ ਨਹੀਂ ਹੈ। ਕੋਲ ਤੇ ਬੰਦਾ ਉਸਦੇ ਜਾਵੇ ਜੋ ਆਪਣੇ ਤੋਂ ਦੂਰ ਹੈ। ਦੋ ਸ਼ਬਦ ਮਜਬੂਰੀ 'ਚ ਕਿਹਾ ਜਾਂਦਾ ਹੈ, ਰੱਬ ਦੇ ਕੋਲ ਜਾਣਾ ਤੇ ਰੱਬ ਨੂੰ ਲੱਭਣਾ, ਇਹ ਮਜਬੂਰੀ 'ਚ ਸ਼ਬਦ ਆਖਿਆ ਜਾਂਦਾ। ਲੱਭਣਾ ਉਸਨੂੰ ਪੈਂਦਾ ਜਿਹੜਾ ਗੁੰਮ ਹੋ ਗਿਆ, ਤੇ ਜਾਣਾ ਉਹਦੇ ਕੋਲ ਪੈਂਦਾ ਹੈ ਜੋ ਸਰਬਦੇਸੀ ਨਹੀਂ ਹੈ, ਇੱਕ ਜਗ੍ਹਾ ਹੈ ਤੇ ਇੱਕ ਜਗ੍ਹਾ ਨਹੀਂ, ਜਿੱਥੇ ਹੈ ਉੱਥੇ ਜਾਵਾਂਗੇ, ਤੇ ਜਿਹੜਾ ਹੈ ਹੀ ਸਰਬਦੇਸੀ ਉਹਦੇ ਕੋਲ ਕੀ ਜਾਣਾ, ਉਹਦੇ ਕੋਲ ਕੀ ਜਾਣਾ, ਤੇ ਜਿਹੜਾ ਹੈ ਹੀ ਸਰਬ ਵਿਆਪਕ ਉਹਨੂੰ ਕੀ ਖੋਜਣਾ, ਉਹ ਤੇ ਹੈ। ਇਹਨੂੰ ਮੈਂ ਦੋ ਸ਼ਬਦਾਂ ਰਾਹੀਂ ਸਪਸ਼ਟ ਕਰਦੇ ਹਾਂ। ਇੱਕ ਬੋਲ ਨੰਦ ਲਾਲ ਦਾ, ਇੱਕ ਸਾਧੀ ਦਾ। ਦੀਦਾਰ ਮੈਂ ਨੁਮਾਈ ਉਹ ਪਰਹੇਜ਼ ਮੈਂ ਕੁਨੇ, ਬਾਜ਼ਾਰ ਖੁਸ਼ ਆਤਿਸ਼ਮਾ ਤੇਜ਼ ਮੈਂ ਕੁਨੇ। ਸਾਧੀ ਕਹਿੰਦੇ ਨੇ, ਹੇ ਖੁਦਾ ਤੂੰ ਦੀਦਾਰ ਦੇਣਾ ਫਿਰ ਬੁਰਕਾ ਕਰ ਲੈਣਾ, ਪੜਦੇ ਦੇ ਚਲਾ ਜਾਣਾ, ਇੰਜ ਨਾ ਕਰ। ਜਦ ਤੂੰ ਪੜਦਾ ਕਰ ਲੈਂਦਾ, ਬੁਰਕਾ ਕਰ ਲੈਂਦਾ, ਸਾਡੇ ਵੇਖਣ ਦੀ ਤੜਪ ਵੱਧ ਜਾਂਦੀ ਹੈ, ਸਾਡਾ ਹਿਰਦਾ ਤੜਪ ਕੇ ਰਹਿ ਜਾਂਦਾ, ਤੂੰ ਓਲੇ ਹੋ ਜਾਂਦਾ, ਚੁੱਪ ਜਾਂਦਾ। ਇਹਨੂੰ ਖੋਲਦੇ ਨੇ ਨੰਦ ਲਾਲ, ਬਹੁਤ ਸਾਰੇ ਸੂਫੀ ਕਲਾਮ ਨੂੰ ਨੰਦ ਲਾਲ ਨੇ ਖੋਲਿਆ।
नंद लाल इस रमज नो इंज खोल देने तौ के हम हजाबे खुदी यार खुशला का छे कुनत जब तेनु शेख सादी खुदा ना दिखाई देवे खुदा बुरके च नहीं तेरी अखां ते कोई पर्दा पै गया होवेगा अहंकार दा लोभ दा वासना दा तू अपना पर्दा हटा होते जाहर जहूर है आजर हजूर है तेरे ते ही पर्दा पै गया है कोई साजन पर्दा तोरा गुरु अर्जन देव जी महाराज कहंदे ने हे प्रभु है कोई ऐसा पर्दा जिहड़ा पर्दा तैनूं छुपा लवे फिर पर्दा वड्डा है रब नहीं वड्डा फिर पर्दे की पूजा करिए रब की की पूजा करने की लोड़ है ऐसा भी पर्दा जिहड़ा परमात्मा नूं छुपा देंदा साधना की है सिर्फ अंदर प्रवेश करना है ध्यान नूं इतनी गहराई तक ले जाना है ताकि आत्म तत् ब्रह्म ज्ञान प्रगट हो जाए मैं उस दिन भी अर्ज की थी ध्यान जितना गहरा जाएगा ज्ञान इतना ऊपर उठेगा उतनिया बुलंदियां नूं छुएगा एन किणका मात्र ज्ञान है तो इहदा ध्यान अजे बहुत गहरा नहीं है ध्यान ते कर्म बाहर जान धन लभदा है पदार्थ लभदे ने शब्द ते ध्यान अंदर जाए धुन ते ध्यान धुन में ध्यान ध्यान में जाने धुन ते ध्यान अंदर प्रगट जो है जावे तो भगवान प्रगट होता है दिसन लग पैंदा है परमात्मा दिसन लग पैंदा है इहदे ते छोटी जिही गाथा कह के मैं आखरी अर्थ तुहाडे सामने रखा इस्लामी जगत विच एक बहुत अच्छी फकीर होई है इस्त्री राबिया उहदा बड़ा जिक्र है जैसे भारत विच मीरा होई सिख जगत विच माता भाग कौर होई इस्लाम विच राबिया होई है बड़ी कीमती और रूह सी शाम नूं रोज कुरान की तलावत करती सी इतनी सुर विच करती सी कुरान का रूप हो जाती सी लोकी सुनन लई आउंदे सन शाम नूं सूरज गरूब हो जाए इशा की नमाज तो बाद इशा की नमाज तो बाद वो तलावत करती सी पाठ करती सी ते पाठ करन दा उसका ऐसा ढंग कुरान का रूप हो जाती सी कुरान नूं पढ़द्या पढ़द्या कुरान का रूप इस वास्ते मैं अक्सर अर्ज करना हुंदा बाणी जपद्या जपद्या मनुख बाणी का रूप नहीं होया जितने चिर तक उतने चिर तक द्वैत बनी रहेगी दूरी बनी रहेगी और जिस दिन बाणी च मनुख दा ध्यान लीन आउंदा है उहदे सारे व्यवहार विच गुरबाणी टपकदी है झलकदी है गीता दा पाठ ते करदा पिया है व्यवहार विच गीता नहीं है गुरबाणी दा पाठ ते करदा पिया है व्यवहार विच ते दुष्टपना प्रगट पिया हुंदा है कुरान दा पाठ ते कर रहा है व्यवहार विच ते शैतान प्रगट हो रहा है नहीं अजे सब खेड उपरों उपरों है अजे ध्यान गहरा नहीं गया हसन रोज नवे तो नवा प्रश्न कर देंदा सी राबिया ते पाठ तो बाद और राबिया उसनू बड़ी समझांदी सी तू आमना पाठ सुनन वास्ते सुन मैं देखदा तू सुनन वास्ते नहीं आमदा मैं ऐसा देख रही हूं तू बोलन वास्ते आना है तू तर्क कठी करदा है बोलन वास्ते आना है सुनदा नहीं सुने तो ध्यान थोड़ा गहरा जावे लेकिन यह गल हसन की पकड़ दे च नहीं आती उन्हें प्रत्यक्ष प्रमाण दे राही समझाने का यतन किया एक दिन पाठ का टाइम तो हो गया सी पर इसने पाठ नहीं आरंभ किया घर के बाहर मुशाल जल्दी सी पुराने जमाने च हर चौक के उत्ते मुशाला जलाईया जांदियां सन ताकि राहगीरां नूं चानना मिले रात नूं मैं कंधार ते गजनी विच वी मशालां जलदियां होईयां देखियां सन गालबन सन 60 दे विच इह इलैक्ट्रिसिटी नहीं सी बिजली नहीं सी मशालां जलांदे सन मैं गुरद्वारे च वी गजनी च मशाल जलदी होई देखी सी मशाल ही जलांदे सन
ਚੌਕ ਤੇ ਘਰ ਸੀ ਰਾਬੀਆ ਦਾ ਤੇ ਚੌਕ ਦੇ ਉੱਤੇ ਮਸ਼ਾਲ ਜੀ ਮਸ਼ਾਲ ਜਲਾ ਕੇ ਚਲਾ ਗਿਆ ਸੀ। ਇਹ ਮਸ਼ਾਲ ਦੀ ਰੋਸ਼ਨੀ ਦੇ ਚ ਕੁਝ ਲੱਭ ਰਹੀ ਸੀ। ਇਤਨੇ ਚ ਹਸਨ ਆ ਗਿਆ। ਉਹਨੇ ਆਖਿਆ, ਰਾਬੀਆ ਕੀ ਖੋ ਗਿਆ, ਮੈਂ ਮਦਦ ਕਰਾਂ ਲੱਭਣ ਦੀ। ਕੀ ਗੁਆਚ ਗਿਆ, ਕੀ ਲੱਭ ਰਹੀ ਹੈ? ਰਾਬੀਆ ਕਹਿੰਦੀ ਹੈ, ਸੂਈ ਖੋ ਗਈ ਹੈ, ਸੂਈ ਖੋ ਗਈ ਹੈ। ਹਸਨ ਕਹਿੰਦਾ, ਅੰਦਾਜ਼ਾ ਹੈ ਕਿੱਥੇ ਖੋਈ ਹੈ? ਕਹਿਣ ਲੱਗੀ, ਘਰ ਦੇ ਕਮਰੇ 'ਚ ਖੋਈ ਹੈ, ਕੋਠੇ 'ਚ। ਖਿੜ ਖਿੜਾ ਕੇ ਹਸਨ ਹੱਸ ਪਿਆ। ਕਹਿੰਦਾ, ਸ਼ੱਕ ਤੇ ਮੈਨੂੰ ਕਈ ਦਿਨਾਂ ਦਾ ਸੀ, ਤੇਰਾ ਦਿਮਾਗ ਹਿਲਿਆ ਹੋਇਆ, ਅੱਜ ਤੇ ਗੱਲ ਸਪਸ਼ਟ ਹੋ ਗਈ। ਸੂਈ ਕੋਠੇ ਦੇ 'ਚ ਖੋਈ ਹੈ, ਘਰ ਦੇ 'ਚ, ਤੇ ਲੱਭਦੀ ਬਾਹਰ ਪਈ ਹੈ। ਕੀ ਕਰਾਂ ਹਸਨ, ਘਰ ਦੇ 'ਚ ਅੰਧੇਰਾ ਹੈ, ਬਾਹਰ ਰੋਸ਼ਨੀ ਹੈ, ਬਾਹਰ ਮਸ਼ਾਲ ਪਈ ਜਲਦੀ ਹੈ, ਕੀ ਕਰਾਂ, ਘਰ ਦੇ 'ਚ ਮਸ਼ਾਲ ਨਹੀਂ ਹੈ। ਤੂੰ ਪਤਾ ਹੈ ਹਸਨ ਨੇ ਕੀ ਆਖਿਆ, ਤੇ ਜੇ ਘਰ ਦੇ 'ਚ ਮਸ਼ਾਲ ਨਹੀਂ ਤਾਂ ਘਰ ਦੇ 'ਚ ਮਸ਼ਾਲ ਜਲਾ। ਰਾਬੀਆ ਕਹਿਣ ਲੱਗੀ, ਮੂਰਖਾ ਤੈਨੂੰ ਸਮਝਾ ਸਮਝਾ ਕੇ ਮੈਂ ਥੱਕ ਗਈ ਹਾਂ, ਤੂੰ ਮਸ਼ਾਲ ਜਲਾ, ਤੈਨੂੰ ਖੁਦਾ ਦਾ ਚਾਨਣਾ ਅੰਦਰੋਂ ਲੱਭ ਪਏਗਾ, ਕਿੱਥੇ ਬਾਹਰ ਭਟਕਦਾ ਪਿਆ, ਕਿੱਥੇ ਤੱਕ ਭਟਕੇਗਾ। ਇਹ ਤੈਨੂੰ ਸਮਝਾਉਣ ਵਾਸਤੇ ਮੈਂ ਪਖੰਡ ਰਚਿਆ, ਤੇਰੀ ਪਕੜ 'ਚ ਕੁਝ ਗੱਲ ਆ ਜਾਏ। ਉਹ ਅੰਦਰ ਹੈ ਉਹਦੀ ਤੈਨੂੰ ਸਮਝ ਨਹੀਂ, ਸਮਝ ਪੈਦਾ ਕਰ। ਸਭ ਕਿਛ ਘਰ ਮੈਂ ਬਾਹਰ ਨਾਹੀਂ, ਬਾਹਰ ਟੋਲੇ ਸੋ ਭਰਮ ਬੁਲਾ। ਐਸਾ ਮਨੁੱਖ ਚੌਥੇ ਪੜਾਅ 'ਚ ਅੰਤਰਮੁਖੀ ਹੋ ਜਾਂਦਾ, ਉਹ ਕਰਮ ਕਰਦਾ ਨਹੀਂ, ਹੁੰਦੇ ਨੇ ਕਰਮ, ਉਸ ਤੋਂ ਹੁੰਦੇ ਨੇ, ਕਰਦਾ ਨਹੀਂ। ਕਰਮ ਕਰਤ ਹੋਵੇ ਨਹਿ ਕਰਮ, ਕਰਤਾਪਨ ਖਤਮ ਹੋ ਜਾਂਦਾ। ਤੁਸੀਂ ਆਖੋਗੇ ਕਰਮ ਤੇ ਕਰਦਾ ਹੈ, ਪਰ ਕਰਤਾਪਨ ਕਿਸ ਤਰ੍ਹਾਂ ਖਤਮ ਹੋ ਜਾਂਦਾ ਹੈ? ਕਰਮ ਉਸ ਤੋਂ ਹੁੰਦੇ ਨੇ, ਕਰਦਾ ਨਹੀਂ। ਇਸ ਤਰ੍ਹਾਂ ਜਿਵੇਂ ਸਵਾਸ ਚੱਲਦੇ ਨੇ, ਮਨੁੱਖ ਚਲਾਉਂਦਾ ਨਹੀਂ ਹੈ। ਖੂਨ ਚੱਲਦਾ ਹੈ ਨਸਾਂ ਵਿੱਚ, ਮਨੁੱਖ ਚਲਾਉਂਦਾ ਨਹੀਂ ਹੈ। ਦਿਲ ਧੜਕਦਾ ਹੈ, ਮਨੁੱਖ ਧੜਕਾਉਂਦਾ ਨਹੀਂ ਹੈ। ਇਸ ਤਰ੍ਹਾਂ ਹੀ ਅੰਦਰੋਂ ਵਾਹਿਗੁਰੂ ਵਾਹਿਗੁਰੂ ਚੱਲਦਾ ਹੈ, ਮਨੁੱਖ ਵਾਹਿਗੁਰੂ ਚਲਾਉਂਦਾ ਨਹੀਂ ਹੈ, ਆਪੇ ਹੀ ਹੁੰਦਾ, ਸਹਿਜ ਅਵਸਥਾ ਬਣ ਜਾਂਦੀ ਹੈ। ਔਰ ਇਹ ਪਰਮਾਤਮਾ ਦੀ ਪ੍ਰਾਪਤੀ ਹੈ। ਪਰਮਾਤਮਾ ਦੀ ਪ੍ਰਾਪਤੀ, ਸ਼ਕਤੀ ਦੀ ਪ੍ਰਾਪਤੀ, ਆਨੰਦ ਦੀ ਪ੍ਰਾਪਤੀ, ਦੈਵੀ ਗੁਣਾਂ ਦੀ ਪ੍ਰਾਪਤੀ, ਮਹਾਨ ਰਸ ਦੀ ਪ੍ਰਾਪਤੀ, ਸਵਪਨ ਦੀ ਪ੍ਰਾਪਤੀ, ਕੋਮਲਤਾ ਦੀ ਪ੍ਰਾਪਤੀ, ਹਜ਼ਾਰਾਂ ਅਰਬਾਂ ਖਰਬਾਂ ਗੁਣਾਂ ਨੂੰ ਇੱਕ ਸ਼ਬਦ ਵਿੱਚ ਬਿਆਨ ਕਰਨਾ ਹੋਵੇ, ਪਰਮਾਤਮਾ, ਪਰਮਾਤਮਾ ਦੀ ਪ੍ਰਾਪਤੀ ਸਭ ਕੁਝ ਦੀ ਪ੍ਰਾਪਤੀ ਹੈ, ਸਭ ਕੁਝ ਦੀ ਪ੍ਰਾਪਤੀ ਸਭ ਕੁਝ ਦੀ ਪ੍ਰਾਪਤੀ ਨਹੀਂ ਹੈ। ਪਰ ਉਹ ਸਭ ਕੁਛ ਪ੍ਰਭੂ ਬਾਹਰ ਨਹੀਂ ਮਿਲੇਗਾ। ਅੱਜ ਤੱਕ ਜੋ ਕੁਛ ਮਿਲਿਆ ਮਨੁੱਖ ਨੂੰ ਬਾਹਰ ਮਿਲਿਆ, ਤੇ ਹੁਣ ਮੈਂ ਅਰਜ਼ ਕਰਾਂ, ਕਰ ਕਰਕੇ ਵੀ ਨਹੀਂ ਮਿਲੇਗਾ। ਪ੍ਰਵਿਰਤ ਕਰਮ, ਕਰਮ ਕਰਕੇ ਥੱਕੇਗਾ, ਟੁੱਟੇਗਾ। ਠੀਕ ਹੈ, ਨਿਰਭੈ ਵੀ ਹੋ ਗਿਆ, ਹਿਰਦਾ ਬੈਰਾਗੀ ਵੀ ਹੋ ਗਿਆ, ਮਿਲਾਪ ਤੇ ਕੋਈ ਨਹੀਂ। ਅਗਰ ਮਿਲਾਪ ਵੀ ਕਰਮਾਂ ਨਾਲ ਹੋ ਜਾਏ ਤਾਂ ਮੇਰਾ ਕੀਤਾ ਹੋਇਆ ਕਰਮ ਪਰਮਾਤਮਾ ਦੀ ਕੀਮਤ ਹੋ ਗਈ। ਉਮੀਦ ਹੈ ਗੱਲ ਪਕੜਦੇ ਚਾਹੇਗੀ, ਕਰ ਕਰਕੇ ਨਹੀਂ ਮਿਲਦਾ। ਇਹਦੇ ਉੱਤੇ ਇੱਕ ਪੰਕਤੀ ਤੁਹਾਨੂੰ ਸਰਵਣ ਕਰਾ ਕੇ ਮੈਂ ਅਖਰੀ ਅਰਥ ਕਰਾਂ, ਕਰ ਕਰਕੇ ਨਹੀਂ ਮਿਲਦਾ। ਔਰ ਇਹ ਬੋਲ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਗਾਲ ਨਾ ਮਿਲਿਓ, ਗਾਲਾਂ ਨਾਲ ਤੇ ਮੈਨੂੰ ਨਹੀਂ ਮਿਲਿਆ। ਸੇਵ ਨਾ ਮਿਲਿਓ, ਸੇਵਾ ਨਾਲ ਵੀ ਨਹੀਂ ਮਿਲਿਆ, ਦਾਨ ਪੁੰਨ ਨਾਲ ਵੀ ਨਹੀਂ ਮਿਲਿਆ। ਦਾਨ ਵੀ ਸੇਵਾ ਹੈ, ਸਰੀਰਕ ਮਿਹਨਤ ਨਾਲ, ਦਿਮਾਗੀ ਮਿਹਨਤ ਨਾਲ ਧਨ ਕਮਾਇਆ, ਦਾਨ ਕੀਤਾ, ਸੇਵਾ ਹੈ, ਸਿਮਰਨ ਨਹੀਂ ਹੈ। ਮਹਾਰਾਜ ਕਹਿੰਦੇ ਨੇ ਸੇਵਾ ਨਾਲ ਵੀ ਨਹੀਂ ਮਿਲਿਆ, ਗਾਲਾਂ ਨਾਲ ਵੀ ਨਹੀਂ ਮਿਲਿਆ, ਜਪ ਨਾਲ ਵੀ ਨਹੀਂ ਮਿਲਿਆ। ਪਰ ਮਿਲਿਆ ਤੇ ਹੈ, ਫਿਰ ਕਿਵੇਂ ਮਿਲਿਆ? ਤੋ ਸਤਿਗੁਰੂ ਦੱਸਦੇ ਨੇ, ਕਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ, ਅਚਨਚੇਤ ਮਿਲਿਆ, ਆਪਣੇ ਆਪ ਮਿਲਿਆ।
ਮੇਰਾ ਕੋਈ ਵੀ ਕਰਮ ਇਸ ਮਹਾਨ ਆਨੰਦ ਦੀ ਕੀਮਤ ਨਹੀਂ ਹੈ, ਮੇਰੀ ਕੋਈ ਵੀ ਗਾਲਣਾ ਇਸ ਮਹਾਨ ਰਸ ਦੀ ਕੀਮਤ ਨਹੀਂ ਹੈ। ਗਾਲਣਾ ਗਾਲ ਗਾਲ ਕੇ ਇਤਨਾ ਪਤਾ ਚੱਲਦਾ ਹੈ, ਕਰਮ ਕਰ ਕਰਕੇ ਇਤਨਾ ਪਤਾ ਜ਼ਰੂਰ ਚੱਲਦਾ ਹੈ ਕਿ ਮੇਰਾ ਕੋਈ ਵੀ ਕਰਮ ਉਸਦੀ ਕੀਮਤ ਨਹੀਂ ਹੈ। ਮੇਰੇ ਕੋਈ ਵੀ ਕਰਮ ਦਾ ਇਹ ਆਨੰਦ ਫਲ ਨਹੀਂ ਹੈ। ਲੇਕਿਨ ਕਰਮ ਕੀਤੇ ਬਿਨਾਂ ਇਹ ਸਮਝ ਨਹੀਂ ਆਉਂਦੀ ਕਿ ਕਰ ਕਰਕੇ ਨਹੀਂ ਮਿਲਦਾ, ਨਿਸ਼ਕਰਮ ਹੋ ਕੇ ਮਿਲਦਾ। ਹੱਥ ਪੈਰ ਨਾਲ ਕਰਮ ਕਰਦਿਆਂ ਨਹੀਂ ਮਿਲਦਾ, ਮਾਨਸਿਕ ਕਰਮ ਨਾਲ ਵੀ ਨਹੀਂ ਮਿਲਦਾ, ਨਿਸ਼ਕਰਮ ਨਾਲ ਮਿਲਦਾ। ਮਨ ਨੂੰ ਨਿਸ਼ਕਰਮ ਕਰਨਾ, ਕੋਈ ਵਿਚਾਰ ਨਾ ਚੱਲਣ, ਵਿਚਾਰ ਰੁਕ ਜਾਣ। ਜੈਸੇ ਵਿਚਾਰ ਸ਼ਾਂਤ ਹੁੰਦੇ ਨੇ, ਨਿਰੰਕਾਰ ਪ੍ਰਗਟ ਹੋ ਜਾਂਦਾ। ਕਿਸੇ ਨੂੰ ਕਿਹਾ, ਸੁਨ ਸਮਾਧ ਅਨਹਦ ਤੈਨਾਤ, ਕਹਿਣ ਨਾ ਜਾਈ ਅਚਰਜ ਬਿਸਮਾਦ। ਉਹਨੂੰ ਸੁਨ ਸਮਾਧ ਆਖਿਆ, ਵਿਚਾਰ ਵੀ ਨਹੀਂ ਚੱਲਦੇ ਪਏ, ਕੋਈ ਸਰੀਰਕ ਕਰਮ ਵੀ ਨਹੀਂ, ਕੋਈ ਮਾਨਸਿਕ ਕਰਮ ਵੀ ਨਹੀਂ, ਪਰਮਾਤਮਾ ਹੀ ਪਰਮਾਤਮਾ। ਐਸੀ ਹਾਲਤ ਵਿੱਚ ਉਹ ਜੋ ਕੁਛ ਕਰਦਾ ਹੈ, ਕਰਦਾ ਨਹੀਂ, ਉਸ ਤੋਂ ਹੁੰਦਾ ਹੈ। ਔਰ ਇਹ ਹਾਲਤ ਅੰਦਰੋਂ ਲੱਭਦੀ ਹੈ। ਕਹਿੰਦੇ ਨੇ 12 ਸਾਲ ਦੀ ਲੰਬੀ ਸਾਧਨਾ ਤੋਂ ਬਾਅਦ ਸਿਧਾਰਥ ਮਹਾਤਮਾ ਬੁੱਧ ਹੋ ਕੇ ਜਦ ਵਾਪਸ ਘਰ ਗਿਆ ਤੇ ਉਹਨੇ ਪਹਿਲੇ ਤੇ ਬੜਾ ਡਾਂਟਿਆ, ਰਾਜੇ ਦਾ ਲੜਕਾ ਭਿਖਾਰੀ ਬਣ ਕੇ ਆਇਆ, ਹੱਥ ਦੇ ਤੇਰੇ ਭਿਕਸ਼ਾ ਪਾਤਰ ਹੈ, ਇਹ ਦੱਸ ਕੀ ਮਿਲਿਆ ਤੈਨੂੰ ਭਟਕ ਭਟਕ ਕੇ, ਕੀ ਮਿਲਿਆ? ਇਹ ਮਹਾਤਮਾ ਬੁੱਧ ਦੇ ਬੋਲ ਨੇ, ਸਿਧਾਰਥ ਦੇ ਬੋਲ ਨੇ। ਬਾਪੂ, ਮਿਲਿਆ ਤੇ ਕੁਛ ਵੀ ਨਹੀਂ, ਕੁਛ ਵੀ ਨਹੀਂ, ਪਰ ਜੋ ਮਿਲਿਆ ਹੋਇਆ ਸੀ ਨਾ, ਉਹਦਾ ਪਤਾ ਚੱਲ ਗਿਆ, ਪਹਿਲੇ ਪਤਾ ਨਹੀਂ ਸੀ। ਇੱਕ ਬਹੁਤ ਵੱਡਾ ਖਜ਼ਾਨਾ ਕੋਲ ਸੀ, ਪਤਾ ਨਹੀਂ ਸੀ, ਪਤਾ ਨਹੀਂ ਸੀ। ਹੁਣ ਮੈਨੂੰ ਪਤਾ ਚੱਲ ਗਿਆ, ਪਹਿਲੇ ਖਜ਼ਾਨੇ ਦੇ ਹੁੰਦਿਆਂ ਹੋਇਆਂ ਮੈਂ ਭਿਖਾਰੀ ਸੀ, ਹੁਣ ਮੈਂ ਬਾਦਸ਼ਾਹ। ਖਜ਼ਾਨਾ ਹੂੰ ਛੁਪਾਇਆ ਮੁਝਕੋ, ਮੁਸ਼ਤੇ ਖਾ ਕੇ ਸਹਿਰਾ ਨੇ, ਕਿਸੀ ਕੋ ਕਿਆ ਖਬਰ ਹੈ ਕੌਣ ਹੂੰ, ਮੈਂ ਕਿਸਕੀ ਦੌਲਤ ਹੂੰ। ਇਕਬਾਲ ਕਹਿੰਦੇ, ਬਹੁਤ ਵੱਡਾ ਖਜ਼ਾਨਾ ਰਸ ਦਾ, ਆਨੰਦ ਦਾ, ਖੇੜੇ ਦਾ, ਸੰਪਦਾ ਦਾ, ਖੁਸ਼ੀਆਂ ਦਾ, ਸ਼ਕਤੀ ਦਾ, ਪਰ ਕੀ ਕਰਾਂ, ਰੇਤ ਦੇ ਚ ਦੱਬਿਆ ਪਿਆ, ਤਨ ਦੇ ਚ ਦੱਬਿਆ ਪਿਆ, ਤੂੰ ਬਸ ਇਸ ਰੇਤ ਨਾਲ ਹੀ ਮੈਂ ਖੇਡਦਾ ਪਿਆ, ਅੰਦਰ ਪ੍ਰਵੇਸ਼ ਹੀ ਨਹੀਂ ਕੀਤਾ। ਖਜ਼ਾਨਾ ਹੂੰ ਛੁਪਾਇਆ ਮੁਝਕੋ, ਮੁਸ਼ਤੇ ਖਾ ਕੇ ਸਹਿਰਾ ਨੇ, ਕਿਸੀ ਕੋ ਕਿਆ ਖਬਰ ਹੈ ਕੌਣ ਹੋਂ, ਮੈਂ ਕਿਸਕੀ ਦੌਲਤ ਹੋਂ। ਚੌਥੇ ਪੜਾਓ ਦੇ ਚ ਕਰਮ ਸਹਿਜ ਹੋ ਜਾਂਦਾ, ਸਹਿਜ ਸਵੈਮ ਤੋਂ ਜਨਮਦਾ, ਭਾਵ ਆਪਣੇ ਆਪ ਕਰਮ ਹੋ ਰਹੇ ਨੇ, ਉਹ ਕਰਦਾ ਨਹੀਂ ਹੈ। ਹਰ ਚੌਥੜੀ ਲਾਓ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਉ। ਹੁਣ ਕਰਨਾ ਨਹੀਂ, ਨਿਸ਼ਕਰਮ ਹੋ ਗਏ, ਕਰਮ ਕਰਤ ਹੋਵੇ ਨਹਿ ਕਰਮ। ਜੈਸੇ ਮਨ ਨਿਸ਼ਕਰਮ ਹੋਇਆ, ਪਰਮਾਤਮਾ ਪ੍ਰਗਟ ਹੋ ਗਿਆ। ਸਾਰਾ ਕਰਨਾ ਇਸ ਵਾਸਤੇ ਹੈ ਕਿ ਨਿਸ਼ਕਰਮ ਹੋ ਜਾਈਏ, ਮਨ ਟਿਕ ਜਾਏ, ਤੇ ਜੇ ਮਨ ਟਿਕ ਜਾਏ, ਮਨ ਕੁਛ ਵੀ ਨਹੀਂ ਕਰਦਾ। ਪਰਮਾਤਮਾ ਮਿਲਦਾ ਕਰ ਕਰਕੇ ਨਹੀਂ ਮਿਲਦਾ, ਨਾ ਕਰਨ ਨਾਲ ਮਿਲਦਾ। ਮੈਂ ਫਿਰ ਅਰਜ਼ ਕਰਾਂ, ਨਾ ਕਰਨ ਨਾਲ ਮਿਲਦਾ, ਹੋਰ ਕੋਈ ਚੰਗੇ ਸ਼ਬਦ ਮੈਨੂੰ ਲੱਭਦੇ ਨਹੀਂ ਪਏ। ਕਰਮ ਕਰਤ ਹੋਵੇ ਨਹਿ ਕਰਮ। ਜਦ ਮੈਨੂੰ ਕਈ ਮਿਲਦੇ ਨੇ, ਚਾਰ ਪਾਠ ਕੀਤੇ ਨੇ ਜਪਜੀ ਸਾਹਿਬ ਦੇ, ਛੇ ਪਾਠ ਕੀਤੇ ਨੇ ਸੁਖਮਨੀ ਸਾਹਿਬ ਦੇ, ਤਾਂ ਕੀਤੇ ਨੇ, ਕਰਨਾ ਤੇ ਚੱਲ ਰਿਹਾ। ਇਸ ਕਰਨ ਦੇ ਨਾਲ ਨਾਲ ਕਿਧਰੇ ਨਿਸ਼ਕਰਮ ਵੀ ਪ੍ਰਗਟ ਹੋਵੇ ਤਾਂ ਤੇ ਖੇਡ ਬਣਦੀ, ਵਰਨਾ ਨਹੀਂ ਬਣਦੀ। ਕਰਨਾ ਜਾਰੀ ਹੈ, ਕਰਨ ਨਾਲ ਇੱਕ ਦਿਨ ਸਮਝ ਆਉਂਦੀ ਹੈ ਕਿ ਕਰਨ ਨਾਲ ਨਹੀਂ ਮਿਲੇਗਾ, ਇਹ ਕਰ ਕਰਕੇ ਸਮਝ ਆਉਂਦੀ। ਪਰ ਜਿਤਨੇ ਚਿਰ ਤੱਕ ਇਹ ਸਮਝ ਨਹੀਂ ਆਉਂਦੀ ਕਿ ਨਿਸ਼ਕਰਮ ਨਾਲ ਮਿਲੇਗਾ, ਸਹਿਜ ਅਵਸਥਾ ਚ ਮਿਲੇਗਾ, ਉਤਨੇ ਚਿਰ ਤੱਕ ਇਹ ਕਰਨਾ ਜਾਰੀ ਰਹਿੰਦਾ। ਕਈ ਦਫ਼ਾ ਤੇ ਜ਼ਿੰਦਗੀ ਦਾ ਅੰਤ ਹੋ ਜਾਂਦਾ ਤੇ ਕਰਮ ਕਾਂਡ ਜਾਰੀ ਰਹਿੰਦਾ, ਖੇਡ ਬਣਦੀ ਨਹੀਂ, ਉਹ ਅਵਸਥਾ ਬਣਦੀ ਨਹੀਂ। ਮਹਾਰਾਜ ਕਹਿੰਦੇ ਨੇ, ਸਹਿਜ ਅਵਸਥਾ ਬਣ ਗਈ, ਹੁਣ ਸਭ ਕੁਛ ਸੁਤੇ ਸਿੱਧ ਹੋ ਰਿਹਾ ਔਰ ਪਰਿਪੂਰਨ ਪਰਮਾਤਮਾ ਦੀ ਪ੍ਰਾਪਤੀ ਹੋ ਗਈ ਹੈ। ਹਰ ਚੌਥੜੀ ਲਾਓ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ,
ਗੁਰਮੁਖ ਮਿਲਿਆ ਸਵਾਏ ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀ। ਸੁਭਾਅ ਵਿੱਚ ਇਤਨੀ ਗੁਰਮੁਖਤਾ ਹੀ ਆ ਗਈ ਹੈ, ਹੁਣ ਤਨ ਨੂੰ ਤੇ ਮਨ ਨੂੰ ਪਰਮਾਤਮਾ ਤੋਂ ਇਲਾਵਾ ਹੋਰ ਕੁਛ ਵੀ ਚੰਗਾ ਨਹੀਂ ਲੱਗਦਾ, ਸਭ ਕੁਝ ਬੇਮੈਨੀ ਹੋ ਗਿਆ। ਪਰਮਾਤਮਾ ਹੀ ਪਰਮਾਤਮਾ ਮਿੱਠਾ ਲੱਗਦਾ, ਚੰਗਾ ਲੱਗਦਾ, ਸਭ ਕੁਝ ਰਸ ਉਸੇ ਵਿੱਚ ਹੈ। ਹਰ ਮੀਠਾ ਲਾਇਆ ਮੇਰੇ ਪ੍ਰਭਾਇਆ ਅੰਨ ਦਿਨ ਹਰ ਲਿਵ ਲਾਈ, ਹੁਣ ਦਿਨ ਰਾਤ ਉਸੇ ਵਿੱਚ ਲਿਵ ਜੁੜੀ ਹੋਈ ਹੈ, ਉਸੇ ਚੀ ਸੁਰਤ ਜੁੜੀ ਹੋਈ ਹੈ। ਔਰ ਮਿਠਾਸ ਬਣਿਆ ਹੋਇਆ, ਆਨੰਦ ਬਣਿਆ ਹੋਇਆ, ਤਰੰਗ ਬਣਿਆ ਹੋਇਆ। ਸਾਹਿਬ ਐਸਾ ਜੋ ਹੈ ਫਰਮਾਨ ਪੈ ਕਰਦੇ ਨੇ, ਹਰ ਮੀਠਾ ਲਾਇਆ ਮੇਰੇ ਪ੍ਰਭਾਇਆ ਅੰਨ ਦਿਨ ਹਰ ਲਿਵ ਲਾਈ, ਮਨ ਚਿੰਦਿਆਂ ਫਲ ਪਾਇਆ ਸੁਆਮੀ ਹਰ ਨਾਮ ਵਜੀ ਵਾਧਾਈ। ਮਨ ਭਾਉਂਦੇ ਪਦਾਰਥ ਦੀ ਪ੍ਰਾਪਤੀ ਹੋ ਗਈ, ਤੋ ਜਦ ਪ੍ਰਾਪਤੀ ਹੋ ਗਈ ਤੋ ਖਾਹਿਸ਼ਾਂ ਮਿਟ ਗਈਆਂ। ਸੰਸਾਰ ਵਿੱਚ ਇੱਕ ਖਾਹਿਸ਼ ਪੂਰੀ ਹੋਵੇ ਦਸ ਪੈਦਾ ਹੋ ਜਾਂਦੀਆਂ, ਇੱਕ ਪਦਾਰਥ ਮਿਲਿਆ ਦਸ ਪਦਾਰਥ ਦੀ ਇੱਛਾ ਪੈਦਾ ਹੋ ਜਾਂਦੀ, ਕੁਛ ਵੀ ਮਿਲੇ ਖਾਹਿਸ਼ਾਂ ਮਿਟਦੀਆਂ ਨੇ। ਪਰਮਾਤਮਾ ਦੇ ਮਿਲਦਿਆਂ ਸਾਰੀਆਂ ਇੱਛਾਵਾਂ ਸ਼ਾਂਤ ਹੋ ਜਾਂਦੀਆਂ। ਸਾਚ ਨਾਮ ਆਧਾਰ ਮੇਰਾ ਜਿਨ ਬੁੱਖਾਂ ਸਭ ਸ਼ਾਂਤ ਹੋ ਜਾਂਦੀਆਂ। ਸਾਰੀਆਂ ਇੱਛਾਵਾਂ ਕਦੋਂ ਪੂਰੀਆਂ ਹੁੰਦੀਆਂ ਨੇ? ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਅਗਮ ਅਪਾਰਾ, ਜਿਤਨੇ ਚਿਰ ਤੱਕ ਉਹ ਨਹੀਂ ਮਿਲਿਆ ਇੱਛਾ ਪੈਦਾ ਹੁੰਦੀ ਰਹੇਗੀ। ਤੇ ਇੱਛਾਵਾਂ ਦਾ ਪੈਦਾ ਹੋਣਾ ਕਾਮਨਾਵਾਂ ਕਰਕੇ, ਸਾਧਨਾ ਕਰਨੇ ਤੋਂ ਗੱਲ ਸਮਝ ਆ ਗਈ। ਅਜੇ ਉਸ ਪਰਮਾਤਮਾ ਦਾ ਬੋਧ ਇਸ ਦੇ ਕੋਲ ਜੋ ਹੈ ਨਹੀਂ ਹੈ। ਮਨ ਭਾਉਂਦਾ ਪਦਾਰਥ ਕੀ ਹੈ? ਮਨ ਦੀ ਇੱਛਾ ਪੂਰੀ ਹੋਣੀ ਕੀ ਹੈ? ਪਰਮਾਤਮਾ ਦਾ ਮਿਲਣਾ ਹੀ ਸਾਰੀਆਂ ਇੱਛਾਵਾਂ ਦੀ ਪੂਰਤੀ ਹੈ। ਇੱਛਾ ਦੀ ਪੂਰਤੀ ਇੱਛਾ ਦੀ ਪੂਰਤੀ ਨਹੀਂ ਹੈ। ਇੱਕ ਇੱਛਾ ਪੂਰੀ ਹੋ ਗਈ, ਦਸ ਪੈਦਾ ਹੋ ਜਾਣਗੀਆਂ, ਸਾਰੀ ਜ਼ਿੰਦਗੀ ਖਾਹਿਸ਼ਾਂ 'ਚ ਰਹੇਗੀ। ਤੋ ਸਾਹਿਬ ਇੱਥੇ ਕਹਿੰਦੇ ਨੇ, ਮਨ ਚਿੰਦਿਆਂ ਫਲ ਪਾਇਆ ਸੁਆਮੀ ਹਰ ਨਾਮ ਵਜੀ ਵਧਾਈ। ਵਧਾਈ ਤੋਂ ਮਤਲਬ ਹੈ ਹਰ ਵਕਤ ਵਾਧਾ ਵਧਦਾ ਜਾ ਰਿਹਾ। ਜੋ ਰਸ ਮਿਲਿਆ ਰੁਕਿਆ ਹੋਇਆ ਨਹੀਂ, ਤੇ ਸੰਤ ਛੋੜ ਦੇਣ, ਰਸ ਵਧਦਾ ਜਾ ਰਿਹਾ, ਖੇੜਾ ਵਧਦਾ ਜਾ ਰਿਹਾ, ਆਨੰਦ ਵਧਦਾ ਜਾ ਰਿਹਾ, ਪ੍ਰਕਾਸ਼ ਵਧਦਾ ਜਾ ਰਿਹਾ। ਜ਼ਿੰਦਗੀ ਦੇ ਅੰਤਮ ਸਮੇਂ ਤੱਕ ਇਹ ਸ਼ਕਤੀ ਇਹ ਗੁਣ ਵਧਦੇ ਹੀ ਜਾਂਦੇ, ਵਧਾਈ ਵਾਧਾ ਬਣਿਆ ਰਹਿੰਦਾ। ਦਿਨ ਦਿਨ ਚੜ੍ਹੇ ਸਵਾਇਆ ਨਾਨਕ ਹੋਤ ਨਾ ਘਾਟ, ਸਵਾਇਆ ਹੁੰਦਾ ਜਾ ਰਿਹਾ, ਵਧਦਾ ਜਾ ਰਿਹਾ, ਵਧਦਾ ਜਾ ਰਿਹਾ। ਉਹ ਆਪ ਅਸੀਮ ਹੈ, ਉਹਦਾ ਆਨੰਦ ਵੀ ਅਸੀਮ ਹੈ, ਕਿਸੇ ਸੀਮਾ 'ਤੇ ਨਹੀਂ ਪਹੁੰਚਦਾ। ਉਹ ਆਪ ਅਸੀਮ ਹੈ, ਉਹਦੀ ਸ਼ਕਤੀ ਵੀ ਅਸੀਮ ਹੈ। ਤੋ ਐਸੇ ਮਨੁੱਖ ਦੀ ਸ਼ਕਤੀ ਦੀ ਵੀ ਕੋਈ ਸੀਮਾ ਨਹੀਂ ਹੁੰਦੀ, ਵਧਦੀ ਜਾਂਦੀ। ਨਾਪ ਤੋਲ ਨਹੀਂ ਸਕਦੇ ਇਸ ਭਗਤ ਕੋਲ ਕਿਤਨਾ ਆਨੰਦ ਹੈ। ਉਹ ਤਾਂ ਰੋਜ਼ ਰੋਜ਼ ਵਧ ਰਿਹਾ, ਖਿਣ ਖਿਣ ਦੇ 'ਚ ਵਧ ਰਿਹਾ। ਨਾਪ ਨਹੀਂ ਸਕਦੇ ਇਹਦੇ ਕੋਲ ਕਿਤਨੇ ਗੁਣ ਨੇ, ਉਹ ਤਾਂ ਰੋਜ਼ ਰੋਜ਼ ਵਧਦੇ ਜਾ ਰਹੇ ਨੇ। ਅਸੀਮ ਹੈ ਪ੍ਰਭੂ। ਤੋ ਅਸੀਮਤਾ ਦੀ ਜੋ ਹੈ ਪ੍ਰਾਪਤੀ ਹੋ ਗਈ ਹੈ, ਵਧਾਈ ਵਧਦਾ ਹੀ ਜਾ ਰਿਹਾ, ਸਭ ਕੁਝ ਜੋ ਹੈ ਵਧਦਾ ਜਾ ਰਿਹਾ। ਨਾਮ ਦੀਆਂ ਵਾਧਾਪਣ ਵਧਾਈ ਐਸੀ ਜੋ ਹੈ ਪ੍ਰਾਪਤ ਹੋਈ। ਸਾਹਿਬ ਕਹਿੰਦੇ ਹਰ ਪ੍ਰਭ ਠਾਕੁਰ ਕਾਜ ਰਚਾਇਆ ਧਨ ਹਿਰਦੇ ਨਾਮ ਵਸ ਵਿਗਾਸੀ। ਐਸਾ ਇਹ ਕਾਰਜ ਆਨੰਦ ਕਾਰਜ ਵਿਆਹ ਉਸ ਪਰਿਪੂਰਨ ਪਰਮਾਤਮਾ ਨੇ ਆਪ ਰਚਾਇਆ। ਜੀਵ ਆਤਮਾ ਵਿੱਚ ਵਿਕਾਸ ਪੈਦਾ ਹੋ ਗਿਆ, ਖੇੜਾ ਪੈਦਾ ਹੋ ਗਿਆ, ਔਰ ਸਭ ਕੁਝ ਸਹਿਜ ਹੋ ਗਿਆ, ਕਰਨਾ ਖਤਮ ਹੋ ਗਿਆ। ਚੌਥੀ ਲਾਂਦ 'ਚ ਲਾਵਾਂ ਜਿਹੜਾ ਚੱਲਣਾ ਫੇਰਾ, ਉਹ ਤਾਂ ਖਤਮ ਹੋ ਗਿਆ, ਉਹ ਤਾਂ ਪੂਰੀ ਹੋ ਗਈ, ਕਰਨਾ ਖਤਮ ਹੋ ਗਿਆ, ਜੀਵਣਾ ਆਰੰਭ ਹੋ ਗਿਆ। ਹੁਣ ਕਰਨਾ ਕੁਛ ਵੀ ਨਹੀਂ ਹੈ, ਹੁਣ ਉਹਦੇ 'ਚ ਜੀਵਣਾ ਹੈ, ਜੀਵਣਾ ਆਰੰਭ ਹੋ ਗਿਆ। ਜਾਂ ਨਾਨਕ ਬੋਲੇ ਚੌਥੀ ਲਾਵੇਂ ਹਰ ਪਾਇਆ ਪ੍ਰਭ ਅਵਨਾਸੀ। ਉਸ ਪਰਿਪੂਰਨ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਜੋ ਨਾਸ ਤੋਂ ਰਹਿਤ ਹੈ, ਜਿਹਦੀ ਖਾਤਰ ਕਰਮਾਂ ਵਿੱਚ ਪ੍ਰਵਿਰਤ ਹੋਏ ਸੀ, ਕਰਦੇ ਰਹੇ ਸੀ, ਕਰਦੇ ਰਹੇ ਸੀ, ਅੱਜ ਨਿਸ਼ਕਰਮ ਹੋ ਗਏ। ਪਰਮਾਤਮਾ ਦਾ ਮਿਲਣਾ ਹੋ ਗਿਆ, ਨਿਸ਼ਕਰਮ ਹੋ ਗਿਆ। ਜਿਤਨੇ ਸ਼ਬਦ ਸਨ, ਜਿਤਨਾ ਮੈਂ ਖੁਲਾਸਾ ਕਰ ਸਕਦਾ ਸੀ, ਜਿਤਨਾ ਸਮਾਂ ਸੀ, ਤੁਛ ਬੁੱਧੀ ਅਨੁਸਾਰ ਤੁਹਾਡੇ ਸਾਹਮਣੇ ਇਹ ਸਾਰੀਆਂ ਵਿਚਾਰਾਂ ਰੱਖੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਮਹਿਰਾਮਤ ਕਰਨ, ਜਿਨ੍ਹਾਂ ਦੀ ਸੰਰਚਨਾ ਦੀ ਵਿਚਾਰ
कुछ संगतां दे मंग मुताबक तुहाडे सामने आरंभ कीती सी। इंज कह लो मेरा समा समाप्त, मेरी कथन शक्ति समाप्त, मेरी सोचन शक्ति की समाप्ति इन्हां चार लावां दे विचारां की समाप्ति नहीं है। ये मैं अर्ज करा क्योंकि वधाई ते वध है, ये ते वध है। जिथे भी कथा मनुख समाप्त करता है, एक कथावाचक का समा समाप्त आता है, उसकी सोचन शक्ति समाप्त आती है, उसकी कथन शक्ति समाप्त आती है। गुरु का शब्द समाप्त नहीं आता, शब्द की विचार समाप्त नहीं आती। धन गुरु रामदास जी महाराज ने जितनी कृपा की थी, जितनी बख्शिश की थी, थोड़े सामने रखी है। अरदास है धन गुरु ग्रंथ साहब जी महाराज के चरणों च, सुन के निष्कर्म अवस्था नूं तुसी प्राप्त करो, सुना के मैं प्राप्त कर सकां। मैं थोड़े लिए अरदास करां, तुसी मेरे लिए अरदास करो, और इस तरह सारियां दी जीवन यात्रा सफल होवे। बार बार सारियां दा धन्यवाद। बोल चुक दी शमा। वाहेगुरु जी का खालसा।